मेरा वीर अज आप पहुंचे मान बाई को जिन्हों का टूर ट्रैवल का काम है बई मान मोगे वाले को जोड़े भी तकरीबन बड़े मशहूर है जिथे भी आप जाने बई मान मान सुनते हैं कई गाण कई फिल्मों च भी गड्डिया आई अपन जी मैं देखिए जी वैगन जी मैं मगर लगी हाँ जी हाँ जी हाँ जी सिद्धू के गाने च भी आई है तो मतलब कि कई सिंगर ਗੁਰਨਾਮ ਭੁੱਲਰ ਦੇ ਤੇ ਐਮ ਐਸ ਸੰਧੂ ਦੇ ਆਪਣੀ ਪੋਸ਼ ਗੱਡੀ ਆਈ ਸੀਗੀ ਠੀਕ ਹੈ ਬਾਈ ਹਾਂਜੀ ਪ੍ਰੈਗਨੈਂਟ ਲੇਡੀ ਜਿਵੇਂ ਹੁਣ ਮੋਗੇ ਦੇ ਵਿੱਚ ਕਿਸੇ ਵੀ ਹਸਪਤਾਲ ਦੇ ਵਿੱਚ ਸਾਨੂੰ ਲੋਕਲ ਕੋਈ ਵੀ ਫੋਨ ਕਰ ਸਕਦਾ ਅਸੀਂ ਫ੍ਰੀ ਗੱਡੀ ਅਤੇ ਉਹਨੂੰ ਲੈ ਕੇ ਛੱਡ ਕੇ ਆਵਾਂਗੇ ਠੀਕ ਹੈ ਬਾਈ ਠੀਕ ਹੈ ਜੀ ਇਹ ਸਾਡਾ ਇੱਥੇ ਦਾ ਮਤਲਬ ਸਾਡੇ ਮੋਗੇ ਵਾਸੀਆਂ ਨੂੰ ਸਾਡਾ ਇੱਕ ਮਤਲਬ ਸਹੂਲਤ ਹੈ अज आप पहुंचे हैं मोगे शहर तो सारे वीर मोगे वाले वीर मेरे वालों सारे स्रोतों सत श्री अकाल प्यार भरी तो मेरा वीर अज आप पहुंचे हैं मान बाई को जिन्हों का टूर ट्रैवल का काम है बई मान मोगे वाले को जोड़े भी तकरीबन बड़े मशहूर है जिथे भी आप जाने बई मान मान सुनते हैं तो जिन्हों को जैकवार जी वैगन गड्डिया ने तो वधिया लोकेशन तो वधिया रोड से मोगे से है तो बई जी मान तो बड़े सत्कारयोग तो बई जी बड़े मशहूर है तो जिते भी आप एरिए जाने मतलब कि बई का नाम मशहूर है तो आप अज मिलते हैं बई मान जी ने दिखाने सूँ लोकेशन उन्होंने को जैकवार ऑडी जी वैगन गड्डिया ने तो ट्रैवल वास्ते सारे वास्ते बाहर दी मतलब कि सारे वास्ते है तो मैं तकरीबन सूँ दिखा रहा बई मान जी ने मिला रहा मोगे तो बहुत ही वधिया बई ने बहुत निघा सुभाव बई जी का तो बड़े अज मिला रहे थोड़ा बई जी आप लोकेशन से पहुँच गए बई मान को अज सू दिखाने तो बइया का जो कार बाजार का काम है गड्डिया का ऑडी जैकवार जिन्हें को जी वैगन है आओ बी मान को बुलाने ये आ गए अपना मान टूर ट्रैवल बई जी जिन्होंने सूँ मिला रहे हूँ बई जी मैं आओ हाँ जी बई मान जी ने मिलते हैं आप सामने बैठे बई मान जी आ जाओ हाँ जी बई मान जी सत श्री अकाल भीर जी तो बई मान जी ने मोगे तो जिन्हों का बड़ा नाँ तो आप एरिए सुनिया बड़े मशहूर है जिन्हें को जी वैगन से ऑडी जैकवार गड्डिया ने तो बड़ा टाइम लेंदे आप गड्डिया भी दिखावे सूँ पाँच सत्त मिनट बई ना लें तो गलबात करते हैं बई जी ना जी मान बई सत श्रीकाल पहला तो असी बई जी पटियाले तो चल के आए हैं बई सर थोड़ा मिलने तो अज सोचा भी मैं मान बई में मिलना ही है मोगे तो थोड़ा बड़ा असी ना सुनिया तो मतलब कि इंस्टा के यूट्यूब से है ना थोड़े सारी मतलब कि ऐड गड्डिया की जाए ने गाने भी गड्डिया आदि ने मान बई का बड़ा ना सुनिया तो साढ़े लिए वधिया टाइम कढ़िया मान बई ने अज तो बहुत चंगी गल है तो मैं बई नूं ये पूछना चाहुंदा सी तो पहला सब तो गल है बई जी तुसीं इस लाइन दे विच आए हो है ना तो मतलब कि तुहानूं कितना टाइम होया इस लाइन दे विच काम करदिआं नूं मतलब कि कई हुण सोचदे आ भी आपां बाहर भी जा सकते हैं जे महंगीआं गड्डियां लईआं तुसीं ना तो मैं ये पूछना चाहुंदा भी तुहानूं कितना टाइम हो गया बई तो मतलब कि ये लाइन क्यों चुनी बई तुसीं सानूं किवें लगदा सत श्री अकाल बई तुसीं आए एड्डी दूरों चल के साडे लई टाइम कढ़िआ है ना हाँ जी ये लाइन की गल करदे आ आपां कोई काम कार है नहीं सी पहला चलो बस से काम करते ही हौली हौली आप पहला लेती इनोवा गड्डी ठीक है इनोवा तो काम चलता चलता वाहेगुरु की मेहर हुई इधर लग्जरी वाल तुर पे फिर ऑडी लेती हाँ जी उस तो बाद जैगवार लेती आप एक्स एफ हूँ एक्स जे एल हूँ तकरीबन सारी ही अपने को जड़ी भी गड्डी मर्जी करवा लो जी मर्जी स्कॉर्पियो फॉर्चूनर रेंट पर भी चाहिए है किसी को अपने को वो आप देवे ਮਤਲਬ ਕਿ ਸੈਲਫ ਡਰਾਈਵ ਤੇ ਵੀ ਦਿੰਦੇ ਆ ਬਈ ਹਾਂਜੀ ਹਾਂਜੀ ਸਾਰਾ ਕੁਝ ਤੇ ਮਨ ਬਈ ਇੱਕ ਗੱਲ ਹੋਰ ਆਈ ਆ ਵੀ ਜਿਹੜੇ ਮਤਲਬ ਕਿ ਕੋਈ ਪ੍ਰੈਗਨੈਂਸ ਲੇਡੀ ਆ ਜਾਂ ਕੋਈ ਗਰੀਬ ਆ ਉਹਦੇ ਲਈ ਕੀ ਸਹੂਲਤ ਆਪਣੇ ਕੋਲ ਮਸ਼ਹੂਰ ਸਹੂਲਤ ਕੋਈ ਵੀ ਗਰੀਬ ਬੰਦਾ ਜਿਹੜਾ ਕਹਿੰਦਾ ਮੈਂ ਪੈਸੇ ਨਹੀਂ ਲਾ ਸਕਦਾ ਹਾਂਜੀ ਬਈ ਮੋਗੇ ਆ ਕੇ ਜਿਹਨੂੰ ਮਰਜ਼ੀ ਪੁੱਛ ਲੈ ਵੀ ਮਾਣ ਵਾਲਿਆਂ ਦੇ ਦਫ਼ਤਰ ਜਾਣਾ ਹਾਂਜੀ ਬਈ ਉਹਨੂੰ ਗੱਡੀ ਦੇਵਾਂਗੇ ਠੀਕ ਹੈ ਬਈ ਜਿਹੜੀ ਗੱਡੀ ਦਾ ਉਹਦਾ ਸੁਪਨਾ ਆਊਗਾ ਉਹ ਦੇ ਕੇ ਤੋਰੂੰਗਾ ਬਈ ਇੰਨੇ ਜਾਣੇ ਆ ਕਿ ਤੁਹਾਡੇ ਨਾਲ ਵਾਅਦਾ ਆਪਣਾ ਹੈ ਨਾ दूजी गल कोई भी प्रैगनेंट लेडी है ना मोगे ज कोई नेड़े इतने अपने उन्होंने वास्ते गड्डी साड़ी फ्री जाऊगी बई उन्होंने तो कोई पैसा नहीं लिया जाऊगा ठीक है बई जिमें मतलब कि कई हूँ मतलब कि डिमांड होंगी भी मैं लग्जरी गड्डी करवानी है मैरिज से कितने भी है ना मतलब कि उन्नी गुजैस नहीं होंगी ज किमें रेट का मतलब कॉम्प्रोमाइज रेट अपना सारे नालों घट ही आप ज़्यादा पैसे नहीं लेंगे हाँ जी क्योंकि रैक का बजट थोड़ा पता है ना
गरीब बंदा भी आऊगा अपने को अमीर भी आना अपने को जोड़ा मर्जी आए आप खुश करके तोरेंगे तेन निराश नहीं करा जी भी गड्डी की लड़ा माड़ा बंदा कहना नहीं पैसे दे सकता कोई ना अपने को ओडी खड़ी आ ओडी भेज देंगे कोई चक्कर ही नहीं है हालात भी पहला हो जी सी चलो हम महाराज ने सुनी हम सारा कुछ वादिया बहुत वादिया जी महाराज भाई एक गल मतलब दूसरी साइड जस्सी अपना बहुत साथ दिंदा मेथो वड्डा सब तो नजदीक भरा मेरा जस्सी आ ਬਈ ਬਾ ਚਾਹ ਹੀ ਸੀਗਾ ਗੱਡੀ ਦਾ ਵੀ ਗੇੜੇ ਲਾਇਆ ਕਰਨੇ ਆ ਠੀਕ ਹੈ ਬਾਈ ਜੀ ਹਾਂ ਘਰਦੇ ਦਾ ਤੁਹਾਨੂੰ ਪਤਾ ਹੀ ਆ ਪਹਿਲਾਂ ਕਰਦੇ ਹੁੰਦੇ ਆ ਵੀ ਬਾਹਰ ਜਾਣਾ ਨੇਰੇ ਸਵੇਰੇ ਐਂ ਜੋ ਚਲੋ ਹੁਣ ਜਾਣ ਲੱਗ ਗਏ ਉਹ ਜੇ ਕਮਾਈ ਹੋਣ ਲੱਗ ਗਈ ਹੁਣ ਵਧੀਆ ਸੈੱਟ ਆ ਜੀ ਮੈਂ ਕਾਫੀ ਮਤਲਬ ਕਿ ਪਟਿਆਲੇ ਪਟਿਆਲੇ ਚੰਡੀਗੜ੍ਹ ਤੱਕ ਤੁਹਾਡਾ ਨਾਮ ਸੁਣਿਆ ਕਈ ਗਾਣਿਆਂ ਅੱਜ ਮੈਂ ਕਿਹਾ ਬਾਈ ਮਾਨ ਨੂੰ ਮਿਲ ਕੇ ਆਉਣਾ ਜੀ ਮੁੰਗੇ ਕਈ ਗਾਣਿਆਂ 'ਚ ਕਈ ਫਿਲਮਾਂ 'ਚ ਵੀ ਗੱਡੀਆਂ ਆਈਆਂ ਆਪਣੀਆਂ ਜੀ ਮੈਂ ਦੇਖਿਆ ਜੀ ਵੈਗਨ ਜਿਵੇਂ ਮਗਰ ਲੱਗੀ ਹਾਂਜੀ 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 ਸਿੱਧੂ ਦੇ ਗਾਣੇ 'ਚ ਵੀ ਆਈ ਆ ਅਤੇ ਮਤਲਬ ਕਿ ਕਈ ਸਿੰਗਰਾਂ ਦੀ ਗੁਰਨਾਮ ਭੁੱਲਰ ਦੇ ਅਤੇ ਅਹਿਮਦ ਸੰਧੂ ਦੇ ਆਪਣੀ ਪੋਸ਼ ਗੱਡੀ ਆਈ ਸੀਗੀ ਠੀਕ ਹੈ ਬਾਈ ਹਾਂਜੀ ਹਾਂਜੀ ਬਾਕੀ ਗੱਡੀਆਂ ਦਿਖਾ ਦਿੰਦੇ ਆ ਜੋ ਤੁਹਾਨੂੰ ਹਾਂ ਆ ਬਾਈਆਂ ਸਾਰੇ ਸਰੋਤਿਆਂ ਨੂੰ ਮੇਰੇ ਗੁਮਾਨ ਬਾਈ ਦੀਆਂ ਗੱਡੀਆਂ ਅਤੇ ਮਤਲਬ ਕਿ ਵਧੀਆ ਲੱਗਿਆ ਗੁਮਾਨ ਬਾਈ ਨੇ ਮਿਲ ਕੇ ਅਤੇ ਆਪਾਂ ਗੱਡੀਆਂ ਦੇਖਦੇ ਆ ਬਾਈ ਹੋਣਾ ਨੇ ਵੀ ਆਪਣੇ ਤੋਂ ਕੰਮ ਕਰਾਇਆ ਵਾ ਇਹਨਾਂ ਨੂੰ ਪੁੱਛ ਲਓ ਆਪਣਾ ਕੰਮ ਕਾਰ ਕਿੱਦਾਂ ਦਾ ਵਾ ਦੱਸ ਦਿੰਦੇ ਇਹਨਾਂ ਨੂੰ ਪੈਕੇਜ ਦਿੱਤਾ ਸੀ ਕਿਸੇ ਨੇ ਕੋਈ ਵੀ ਪੈਕੇਜ ਲੈਣਾ ਲਗਜ਼ਰੀ ਗੱਡੀ ਦਾ ਹਾਂਜੀ ਬਾਈ ਤੁਹਾਨੂੰ ਬਾਹਰ ਕਿਤੇ ਲੁਧਿਆਣੇ ਕਿਤੇ ਵੀ ਦੂਰ ਜਾਣ ਦੀ ਲੋੜ ਨਹੀਂ ਮੋਗੇ ਇੱਕ ਵਾਰੀ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ ਵੀ ਮਾਣ ਵਾਲਿਆਂ ਦੇ ਜਾਣਾ ਵਾ ਬਿਜਲੀ ਘਰ ਦੇ ਸਾਹਮਣੇ ਸਟਾਫ ਵਾਲੀ ਗਲੀ ਚੰਡੂ ਮੋਟਰ ਦੇ ਬਿਲਕੁਲ ਸਾਹਮਣੇ ਮਾਨ ਟੂਰ ਐਂਡ ਟਰੈਵਲ ਕੋਈ ਬੰਦਾ ਜਦੋਂ ਮਰਜ਼ੀ ਆਵੇ ਹਨੇਰੇ ਸਵੇਰੇ 24 ਘੰਟੇ ਖੁੱਲ੍ਹਾ ਹੀ ਹੁੰਦਾ ਆਪਣਾ ਹਾਂਜੀ ਬਾਕੀ ਆ ਬਾਈਆਂ ਨਾਲ ਗੱਲਬਾਤ ਕਰ ਲਓ ਇਹਨਾਂ ਨੂੰ ਕਿੱਦਾਂ ਲੱਗਿਆ ਆਪਣਾ ਕੰਮ ਕਰ ਹਾਂਜੀ ਬਾਈ ਜੀ ਅਤੇ ਤੁਸੀਂ ਆਪਣੇ ਮਾਨ ਬਾਈ ਤੋਂ ਗੱਡੀਆਂ ਲਈਆਂ ਡੋਲੀ ਵਾਸਤੇ ਲਈਆਂ ਸੈਲਫ ਡਰਾਈਵ ਵਾਸਤੇ ਲਈ ਆ ਅਤੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਪਿਛਲੇ ਸਾਲ ਵੀ ਡੋਲੀ ਵਾਸਤੇ ਲਈ ਸੀ ਬਾਈ ਤੋਂ ਗੱਡੀ ਆਪਦੀ ਆਪਦੀ ਮੇਰੀ ਹੋਈ ਮੈਰਿਜ ਸੀਗੀ ਠੀਕ ਹੈ ਬਾਈ ਅਤੇ ਉਦੋਂ ਬਾਈ ਤੋਂ ਗੱਡੀ ਲਈ ਸੀਗੀ ਓਡੀ ਠੀਕ ਅਤੇ ਉਦੋਂ ਵੀ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ ਸੀਗਾ ਠੀਕ ਹੈ ਅਤੇ ਹੁਣ ਵੀ ਬਾਈ ਤੋਂ ਬਾਹਰੋਂ ਆਉਣਾ ਰਿਸ਼ਤੇਦਾਰਾਂ ਨੇ ਫੋਰਚੂਨਰ ਗੱਡੀ ਸੈਲਫ ਡਰਾਈਵ 'ਤੇ ਲਈ ਆ ਠੀਕ ਹੈ ਬਾਈ ਅਤੇ ਉਹ ਤਾਂ ਹੀ ਲਈ ਆ ਜਦੋਂ ਆਪਾਂ ਨੂੰ ਪੁਰਾਣਾ ਬਾਈ ਦਾ ਕੰਮ ਵਧੀਆ ਲੱਗਿਆ ਬਾਈ ਜੀ ਇੱਕ ਗੱਲ ਇਹ ਕਰਦੇ ਹਾਂ ਮਤਲਬ ਕਿੰਨੇ ਕੁ ਪੈਸੇ ਸੈਲਫ ਡਰਾਈਵ ਵਾਸਤੇ ਜਾਂ ਪੈਸੇ ਬਾਈ ਨੇ ਵੀ ਪਿਛਲੇ ਡੋਲੀ ਵੇਲੇ ਵੀ ਜਾਇਜ਼ ਲਏ ਸੀਗੇ ਅਤੇ ਸੈਲਫ ਡਰਾਈਵ ਵਾਸਤੇ ਬਾਈ ਨੇ ਜਾਇਜ਼ ਲਏ ਉਹ ਪਤਾ ਹੀ ਹੈ ਜੇ ਜਾਇਜ਼ ਲਏ ਰੇਟ ਵਧੀਆ ਲੱਗਿਆ ਬਾਈ ਨੂੰ ਨੇਰੇ ਸਵੇਰੇ ਕਾਲ ਕਰੀਏ ਤਾਂ ਬਾਈ ਹਾਜ਼ਰ ਹੁੰਦਾ ਵਾ ਕਿਸੇ ਗਰੀਬ ਵਾਸਤੇ ਵੀ ਅਤੇ ਸਾਰਿਆਂ ਵਾਸਤੇ ਬਾਈ ਦਾ ਰੇਟ ਸੇਮ ਹੀ ਹੈ ਠੀਕ ਹੈ ਜਾਇਜ਼ ਰੇਟ ਵਧੀਆ ਲੱਗਿਆ ਆਪਾਂ ਨੂੰ ਕੰਮ ਬਾਈ ਦਾ ਹਾਂਜੀ ਬਾਈ ਮਾਨ ਦੇ ਆਪਾਂ ਆਫਿਸ ਦੇਖਦੇ ਹਾਂ ਮਤਲਬ ਕਿ ਮੇਲਾ ਹੀ ਲੱਗਿਆ ਰਹਿੰਦਾ ਇੱਕ ਹਿਸਾਬ ਦੇ ਨਾਲ ਅਤੇ ਮਤਲਬ ਕਿ ਦੇਖੋ ਤਕਰੀਬਨ ਬੰਦੇ ਬੈਠੇ ਹੀ ਰਹਿੰਦੇ ਆ ਨਾ ਅਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਅਤੇ ਆਓ ਵੀ ਗੱਡੀ ਵਾਸਤੇ ਅਤੇ ਹਾਂਜੀ ਬਾਈ ਜੀ ਇੱਕ ਨਾ ਤੁਸੀਂ ਮਤਲਬ ਕਿ ਗੱਡੀ ਵਾਸਤੇ ਆਏ ਹੋ ਜਾਂ ਟੋਲੀ ਵਾਸਤੇ ਬਾਈ ਨੇ ਕਿਵੇਂ ਵੀਰੇ ਪਿੰਡ ਚੱਕਰ ਸੀਗਾ ਲੁਧਿਆਣਾ ਤੋਂ ਮੈਂ ਅੱਛਾ ਚੱਕਰ ਪਿੰਡ ਹਾਂਜੀ ਵੀਰੇ ਠੀਕ ਹੈ ਬਾਈ ਅਤੇ ਵੀਰੇ ਜੀ ਉਹਨਾਂ ਦਾ ਨਾਮ ਸੁਣਿਆ ਸੀਗਾ ਠੀਕ ਹੈ ਜੀ ਇਹਨਾਂ ਤੋਂ ਗੱਡੀਆਂ ਪਹਿਲਾਂ ਗਈਆਂ ਹੋਈਆਂ ਟੋਲੀ ਵਾਸਤੇ ਅੱਛਾ ਬਾਈ ਮਾਨ ਹਾਂਜੀ ਅਤੇ ਨਾਮ ਸੁਣ ਕੇ ਇਹਨਾਂ ਤੋਂ ਆਏ ਹਾਂ ਅਤੇ ਮੋਗਾ ਸ਼ਹਿਰ ਆਏ ਸੀ ਇਹਨਾਂ ਤੋਂ ਮਾਨ ਟੂਰ ਐਂਡ ਟਰੈਵਲ ਠੀਕ ਹੈ ਬਾਈ ਜੀ ਕਿਹੜੀ ਗੱਡੀ ਤੁਸੀਂ ਜਵੇਗਣ ਬਾਰੇ ਪੁੱਛਣਾ ਜੀ ਟੋਲੀ ਵਾਸਤੇ ਹਾਂਜੀ ਹਾਂਜੀ ਠੀਕ ਹੈ ਬਾਕੀ ਵੀਰੇ ਉਹਨਾਂ ਨਾਲ ਗੱਲ ਕਰਨੀ ਹੈ ਦੇਖ ਫਸਟ ਟਾਈਮ ਹੈ ਫਸਟ ਟਾਈਮ ਹੈ ਨਾਮ ਮਤਲਬ ਕਿ ਆਫਿਸ ਦਫ਼ਤਰ ਖੋਲ੍ਹੀ ਰਹਿੰਦਾ ਅਤੇ ਆਪਾਂ ਆਓ ਗੱਲਬਾਤ ਕਰਦੇ ਹਾਂ ਬਾਈ ਮਾਨ ਨਾਲ ਹੈ ਨਾ ਬਾਕੀ ਦੇਖ ਸਕਦੇ ਹੋ ਤੁਸੀਂ ਆਪਾਂ ਬਾਈ ਮਾਨ ਨਾਲ ਗੱਲ ਕਰਦੇ ਹਾਂ ਅਤੇ ਬਾਈ ਦੇ ਮਤਲਬ ਕਿ ਫਰੈਂਡ ਰਣਜੀਤ ਅਤੇ ਬਾਈ ਰਣਜੀਤ ਜੀ ਬਾਈ ਲਾਡੀ ਜੀ ਹੈ ਨਾ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਹਾਂਜੀ ਬਾਈ ਇੱਕ ਮਾਨ ਸਾਹਿਬ ਇੱਕ ਮੈਂ ਬਾਈ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਮਤਲਬ ਕਿ ਜਦੋਂ ਤੁਸੀਂ ਕਿਤੇ ਬਾਹਰ ਅੰਦਰ ਜਾਂਦੇ ਹੋ ਹੈ ਨਾ ਮਤਲਬ ਕਿ ਉਸ ਤੋਂ ਬਾਅਦ ਤੁਹਾਡਾ ਕੰਮ ਕਾਰ ਕੌਣ ਦੇਖਦਾ ਇੱਥੇ ਦਫ਼ਤਰ ਦਾ ਜਾਂ ਆਫਿਸ ਦਾ ਮਤਲਬ ਕਿ ਉਹ ਦੱਸੋ ਬਾਈ ਜਦੋਂ ਆਪਾਂ ਬਾਹਰ ਅੰਦਰ ਜਾਂਦੇ ਹਾਂ ਤਾਂ ਮੇਰੇ ਵੱਡੇ ਮੇਰੇ ਤੋਂ ਵੱਡੇ ਭਰਾ ਹੀ ਆ ਇਹ ਸਾਰੇ ਬਾਈ ਰਣਜੀਤ ਲਾਡੀ ਹੋ ਗਿਆ ਬਾਈ ਦਰਸ਼ਨ ਹੋ ਗਿਆ ਮੈਂ ਤਾਂ ਸਾਰਿਆਂ ਨਾਲੋਂ ਛੋਟਾ ਹੀ ਆਪਣੀ ਉਮਰ 22-23 ਸਾਲ ਹੀ ਹੈ ਨਾ ਹਾਂਜੀ ਬਾਈ ਇਹੀ ਵੇਂਦੇ ਆ ਸਾਰਾ ਕੁਛ ਜੋ ਵੀ ਇਹਨਾਂ ਦੀ ਰਹਿਣ ਵਾਲੀ ਚੱਲਦਾ ਜਿਵੇਂ ਇਹ ਕਹਿ ਦਿੰਦੇ ਆਪਾਂ ਕਰ ਲਾਂਗੇ ਹਾਂਜੀ ਬਾਈ ਆਪਾਂ ਰਣਜੀਤ ਜੀ ਨਾਲ ਗੱਲ ਕਰਦੇ ਹਾਂ ਮਾਨ ਸਾਹਿਬ ਜੇ ਮਤਲਬ ਕਿ ਜਦੋਂ ਬਾਈ ਬਾਹਰ ਹੁੰਦੇ ਆ ਹੈ ਨਾ ਅਤੇ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਹਾਂਜੀ
ਤੁਹਾਨੂੰ ਵੀ ਬਹੁਤ ਬਹੁਤ ਬਾਈ ਜੀ ਜਦੋਂ ਤੁਸੀਂ ਮਤਲਬ ਕਿ ਬਾਈ ਮਾਨ ਜੀ ਬਾਹਰ ਹੁੰਦੇ ਆ ਅੱਜ ਹੀ ਕੰਮ ਦੇਖਦੇ ਹੋ ਨਾ ਹਾਂਜੀ ਹਾਂਜੀ ਇਹ ਜੀ ਬਾਈ ਜਿੱਦਾਂ ਹੁਣ ਚਲੇ ਜਾਂਦੇ ਆ ਬਾਹਰ ਕਿਤੇ ਹਾਂਜੀ ਫਿਰ ਸਾਰਾ ਦਫ਼ਤਰ ਦਾ ਕੰਮ ਮੈਂ ਆ ਜੇ ਮੈਂ ਵੀ ਨਹੀਂ ਹੁੰਦਾ ਤਾਂ ਫਿਰ ਬਾਈ ਲਾਡੀ ਆ ਦਰਸ਼ਨ ਆ ਇਹ ਸਾਡੇ ਸਾਨੂੰ ਸਾਰਿਆਂ ਦਾ ਸਹਿਯੋਗ ਆ ਠੀਕ ਹੈ ਹਾਂਜੀ ਇਹਨਾਂ ਦੇ ਸਹਿਯੋਗ ਨਾਲ ਹੀ ਫਿਰ ਅਸੀਂ ਬਾਹਰ ਅੰਦਰ ਵੀ ਸਾਨੂੰ ਜਾਣਾ ਆਉਣਾ ਵੀ ਸੌਖਾ ਬਾਈ ਮਾਨ ਨੂੰ ਵੀ ਪਿੱਛੇ ਅਸੀਂ ਕੰਮ ਦੇਖ ਲੈਂਦੇ ਹਾਂ ਤਿੰਨੇ ਜਣੇ ਮਿਲ ਕੇ ਚਲਾਉਂਦੇ ਹਾਂ ਹਾਂਜੀ ਇਹ ਮਾਨ ਟੂ ਟਰੈਵਲ ਦਾ ਕੰਮ ਸਾਡਾ ਮਹਾਰਾਜ ਦੀ ਕਿਰਪਾ ਨਾਲ ਹੁਣ ਬਹੁਤ ਚੱਲਿਆ ਅਤੇ ਆਪਣਾ ਦੂਰੋਂ ਦੂਰੋਂ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ ਹਾਂ ਵੀ ਬਾਈ ਜੀ ਅਸੀਂ ਗੱਡੀ ਰੈਂਟ 'ਤੇ ਲੈਣੀ ਆ ਜਾਂ ਸਾਨੂੰ ਸੈਲਫ ਡਰਾਈਵ ਵਾਸਤੇ ਜਾਂ ਉੱਦਾਂ ਟੋਲੀਆਂ ਵਾਸਤੇ ਗੱਡੀਆਂ ਦੇ ਹੁਣ ਫੋਨ ਆਉਂਦੇ ਰਹਿੰਦੇ ਆ ਹੁਣ ਸਾਡੀ ਬੁਕਿੰਗ ਸ਼ੁਰੂ ਹੋ ਗਈ ਹੈ ਸਾਡੇ ਕੋਲ ਦਸੰਬਰ ਤੱਕ ਦੀ ਬੁਕਿੰਗ ਆ ਗਈ ਹੈ ਹਾਂਜੀ ਅਤੇ 20% ਡਿਸਕਾਊਂਟ ਦੇ ਉੱਤੇ ਅਸੀਂ ਟੋਲੀ ਵਾਲੀ ਕਾਰ ਬੁੱਕ ਵਗੈਰਾ ਕਰਦੇ ਹਾਂ ਇਹਦਾ ਅਸੀਂ ਲੋਕਾਂ ਨੂੰ ਇਹ ਥੋੜ੍ਹਾ ਜਿਹਾ ਸਹੂਲਤ ਦਿੰਦੇ ਹਾਂ ਵੀ 20% ਦੂਜਿਆਂ ਨਾਲੋਂ ਮਤਲਬ ਸਾਡਾ ਰੇਟ ਬਹੁਤ ਘੱਟ ਆ ਮੋਗੇ ਦੇ ਵਿੱਚ ਅਸੀਂ ਰੈਂਟ 'ਤੇ ਵੀ ਗੱਡੀ ਜਦੋਂ ਦਿੰਦੇ ਹਾਂ ਅਤੇ ਬਹੁਤ ਜੈਨੂਅਲ ਰੇਟ 'ਤੇ ਅਸੀਂ ਗੱਡੀ ਦਿੰਦੇ ਹਾਂ ਇੱਥੇ ਹਾਂ ਪ੍ਰੈਗਨੈਂਟ ਲੇਡੀਜ਼ ਜਿਵੇਂ ਹੁਣ ਮੋਗੇ ਦੇ ਵਿੱਚ ਕਿਸੇ ਵੀ ਹਸਪਤਾਲ ਦੇ ਵਿੱਚ ਸਾਨੂੰ ਲੋਕਲ ਕੋਈ ਵੀ ਫੋਨ ਕਰ ਸਕਦਾ ਅਸੀਂ ਫ੍ਰੀ ਗੱਡੀ 'ਤੇ ਲੈ ਕੇ ਛੱਡ ਕੇ ਆਵਾਂ ਠੀਕ ਹੈ ਜੀ ਇਹ ਸਾਡਾ ਇੱਥੇ ਦਾ ਮਤਲਬ ਸਾਡੇ ਮੋਗੇ ਵਾਸੀਆਂ ਨੂੰ ਸਾਡਾ ਇੱਕ ਮਤਲਬ ਸਹੂਲਤ ਹੈ ਠੀਕ ਹੈ ਟੀ ਵੀ ਵੀ ਅਸੀਂ ਮੋਗੇ ਵਾਸੀ ਦਾ ਕੋਈ ਵੀ ਸਾਨੂੰ ਫੋਨ ਕਰਦਾ ਜਾਂ 5-10 ਕਿਲੋਮੀਟਰ ਏਰੀਏ ਦੇ ਪਿੰਡ ਦੇ ਵਿੱਚੋਂ ਸਾਨੂੰ ਕੋਈ ਵੀ ਕਾਲ ਕਰੇ ਕਦੇ ਵੀ ਜੇ ਬਾਈ ਜੀ ਸਾਡੀ ਇੱਦਾਂ ਕਰਕੇ ਵੀ ਲੇਡੀਜ਼ ਦਾ ਉਹ ਵੀ ਹੋਸਪਿਟਲ ਲੈ ਕੇ ਜਾਣਾ ਤਾਂ ਅਸੀਂ ਫ੍ਰੀ ਗੱਡੀ ਉਹਦੀ ਪ੍ਰੋਵਾਈਡ ਕਰਦੇ ਹਾਂਜੀ ਆਪਾਂ ਬਾਈ ਮਾਨ ਦਾ ਬੜਾ ਨਾਂ ਸੁਣਿਆ ਅਤੇ ਮਿਲ ਕੇ ਬਹੁਤ ਚੰਗਾ ਲੱਗਿਆ ਬਾਈ ਦਾ ਬੜਾ ਨਿੱਘਾ ਸੁਭਾਅ ਬਾਈ ਮਾਨ ਦਾ ਅਤੇ ਮਾਨ ਬਾਈ ਹੁਣ ਸਾਨੂੰ ਨਾ ਤਕਰੀਬਨ ਗੱਡੀਆਂ ਆਪਣੀਆਂ ਦੇਖਣੀਆਂ ਆਪਾਂ ਗੱਡੀਆਂ ਦਿਖਾਓ ਹੈ ਨਾ ਆਪਾਂ ਲਾਈ ਹਾਂਜੀ ਅੱਜ ਆਪਾਂ ਬਾਈ ਮਾਨ ਕੋਲ ਪਹੁੰਚੇ ਮਾਨ ਬਾਈ ਦੀ ਤੁਹਾਨੂੰ ਗੱਡੀਆਂ ਦਿਖਾ ਰਹੇ ਹਾਂ ਅਤੇ ਜਿੱਥੇ ਆਪਣੀ ਲੋਕੇਸ਼ਨ ਆ ਗੱਡੀਆਂ ਦੀ ਮਾਨ ਬਾਈ ਦੀ ਅਤੇ ਆਪਣਾ ਆਹ ਬਿਜਲੀ ਗ੍ਰਿੱਡ ਦੇ ਸਾਹਮਣੇ ਮੋਗਾ ਰੋਡ ਆ ਜੀ ਬਿਜਲੀ ਗ੍ਰਿੱਡ ਦੇ ਸਾਹਮਣੇ ਲੁਧਿਆਣਾ ਰੋਡ ਜਾਂਦਾ ਹੈ ਅਤੇ ਸਟਾਫ ਵਾਲੀ ਗਲੀ ਦੇ ਵਿੱਚ ਆਫਿਸ ਆ ਬਾਈ ਦਾ ਅਤੇ ਮਤਲਬ ਕਿ ਬਾਈ ਨੇ ਗੱਡੀਆਂ ਦਿਖਾ ਰਿਹਾ ਤੁਹਾਨੂੰ ਅੱਜ ਮੈਂ ਆਹ ਦੇਖੋ ਜੀ ਆ ਜਾਓ ਹਾਂਜੀ ਮਾਨ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਮਾਨ ਬਾਈ ਦੀਆਂ ਲੋਕੇਸ਼ਨ 'ਤੇ ਆ ਕੇ ਜਿੱਥੇ ਆਪਣੇ ਮਾਨ ਬਾਈ ਦੀਆਂ ਗੱਡੀਆਂ ਖੜੀਆਂ ਨੇ ਤੁਹਾਨੂੰ ਸਾਰੀਆਂ ਗੱਡੀਆਂ ਦਿਖਾ ਰਹੇ ਹਾਂ ਅੱਜ ਮਾਨ ਬਾਈ ਨਾਲ ਗੱਲਬਾਤ ਕਰਕੇ ਆਪਣੇ ਕੋਲ ਜਿਵੇਂ ਫੋਰਚੂਨਰ ਜੈਗਵਾਰ ਆਡੀ ਹੋ ਗਈ ਦਿਖਾ ਰਹੇ ਹਾਂ ਅੱਜ ਹਾਂਜੀ ਮਾਨ ਬਾਈ ਅਤੇ ਦਿਖਾਓ ਗੱਡੀਆਂ ਮੇਰਾ ਵੀਰ ਹੈ ਜਿਹੜੀ ਆਪਣੀਆਂ ਫੋਰਚੂਨਰ ਆ ਗਈ ਇਹ ਸੈਲਫ ਡਰਾਈਵ 'ਚ ਜਾਂ ਕਿਵੇਂ ਇਹ ਆਪਾਂ ਸੈਲਫ 'ਤੇ ਵੀ ਦਿੰਦੇ ਹਾਂ ਜੇ ਮੰਨ ਲਾ ਕਿਸੇ ਨੂੰ ਡੋਲੀ ਵਾਸਤੇ ਚਾਹੀਦੀ ਆ ਉਹਨੂੰ ਵੀ ਦੇ ਦਿੰਦੇ 18 ਮਾਡਲ ਦੋਨੇ ਟੋਪ ਮਾਡਲ ਗੱਡੀਆਂ ਸੈਲਫ ਡਰਾਈਵ 'ਤੇ ਚਾਹੀਦੀ ਆ ਠੀਕ ਹੈ ਬਾਈ ਆਪਣੇ ਕੋਲ ਆ ਕੇ ਕੋਈ ਵੀ ਬਾਹਰੋਂ ਆਉਂਦੇ ਉਹਨਾਂ ਵਾਸਤੇ ਆ ਸਕਾਰਪੀਓ ਹੋ ਗਈ ਹਾਂਜੀ ਫੋਰਚੂਨਰ ਥਾਰ ਹੋ ਗਈ ਥਾਰ ਆਪਣੇ ਕੋਲ 23 ਮਾਡਲ ਆ ਠੀਕ ਹੈ ਜਿਹੜੀ ਮਰਜ਼ੀ ਗੱਡੀ ਲਓ ਆਪਣੇ ਕੋਲ ਠੀਕ ਹੈ ਅੱਜ ਤੁਹਾਨੂੰ ਗੱਡੀਆਂ ਦਿਖਾ ਰਹੇ ਹਾਂ ਆਪਾਂ ਬਾਈ ਦੀਆਂ ਆ ਦੋ ਫੋਰਚੂਨਰ ਖੜੀਆਂ ਨੇ ਅਤੇ ਇੱਕ ਬਾਈ ਜਿਵੇਂ ਛੋਟੀਆਂ ਕਾਰਾਂ ਡਿਜ਼ਾਇਰ ਇਹ ਆਪਣੇ ਕਾਹਦੇ ਮਤਲਬ ਕਿ ਏਅਰਪੋਰਟ ਵਾਸਤੇ ਜਾਂ ਕਿਵੇਂ ਏਅਰਪੋਰਟ ਵੀ ਜਾਂਦੀਆਂ ਆਪਣੀਆਂ ਛੋਟੀਆਂ ਗੱਡੀਆਂ ਹਨਾ ਠੀਕ ਹੈ ਜਿਵੇਂ ਇੱਥੇ ਲੋਕਲ ਗੇੜੇ ਹੁੰਦੇ ਆ ਉਹਨਾਂ ਵਾਸਤੇ ਵੀ ਜਾਂਦੀਆਂ ਇਹ ਗੱਡੀਆਂ ਤੋਂ ਆਪਾਂ ਕੰਮ ਸਟਾਰਟ ਕੀਤਾ ਸੀ ਸਾਰਿਆਂ ਨਾਲ ਪਹਿਲਾਂ ਇੱਕ ਡਿਜ਼ਾਇਰ ਹੋ ਗਈ ਇੱਕ ਆਪਣੀਆਂ ਨੋਵਾ ਹੋ ਗਈ ਠੀਕ ਹੈ ਬਾਈ ਹਾਂ ਇਹਨਾਂ ਤੋਂ ਆਪਣੀ ਸਟਾਰਟਿੰਗ ਹੋਈ ਇਹ ਨੋਵਾ ਗੱਡੀ ਆ ਗਈ ਆਪਣੀ ਸਟਾਰਟਿੰਗ ਜਿਨ੍ਹਾਂ ਤੋਂ ਆਪਣੀ ਬਾਈ ਦੀ ਮਾਨ ਦੀ ਸਟਾਰਟਿੰਗ ਹੋਈ ਹੈ ਹਾਂ ਸਾਰਿਆਂ ਨਾਲ ਪਹਿਲਾਂ ਇਸ ਲਾਈਨ ਦੇ ਵਿੱਚ ਸਟਾਰਟਿੰਗ ਕਰੀ ਹੈ ਬਾਈ ਜੀ ਲਾਈਨ 'ਚ ਆਪਾਂ ਪਏ ਹਾਂ ਜਿਹੜੀ ਬਾਈ ਨੇ ਸਟਾਰਟਿੰਗ ਕਰੀ ਹੈ ਲਾਈਨ ਦੇ ਵਿੱਚ ਆਹ ਗੱਡੀ ਨੋਵਾ ਤੋਂ ਜਾਂ ਡਿਜ਼ਾਇਰ ਤੋਂ ਆਹ ਗੱਡੀ ਤੋਂ ਕਰੀ ਹੈ ਹਨਾ ਬਾਈ ਜੀ ਨੇ ਅਤੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਅੱਗੇ ਵੀ ਗੱਡੀਆਂ ਦਾ ਗੱਡੀ ਦਿਖਾ ਰਹੇ ਹਾਂ ਆਹ ਡਿਜ਼ਾਇਰ ਹੋ ਗਈ ਜਿਵੇਂ ਜੀ ਇਹ ਡਿਜ਼ਾਇਰ ਆਪਣੇ ਕੋਲ 19 ਮਾਡਲ ਆ 19 ਮਾਡਲ ਹੈ ਮੰਨ ਲਓ ਕੋਈ ਸੈਲਫ ਡਰਾਈਵ ਤੇ ਆਪ ਵੀ ਚਲਾ ਕੇ ਲੈ ਕੇ ਜਾਣਾ ਚਾਹੁੰਦਾ ਬਾਈ ਲਿਜਾ ਸਕਦਾ ਆਓ ਆਪਣੇ ਕੋਲ ਮੋਗੇ ਠੀਕ ਹੈ ਬਾਈ ਹਾਂ ਆਪ ਵੀ ਚਲਾ ਕੇ ਲੈ ਜਾਓ ਨਹੀਂ ਤਕਰੀਬਨ ਆਪਣੇ ਬਾਈ ਨਹੀਂ ਹੈਗੇ ਲਾਡੀ ਉਹਨੀ ਉਹ ਜਾ ਰਹੇ ਹੁੰਦੇ ਆ ਆਹ ਵਰਨਾ ਵਾ ਆਪਣੇ ਕੋਲ ਇਹ ਵਰਨਾ ਜੀ ਹਾਂ ਇਹ 22 ਮਾਡਲ ਆ ਡੋਲੀ ਵਾਸਤੇ ਡੋਲੀ ਵਾਸਤੇ ਹਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਕੋਈ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਨੇ ਆਪਾਂ ਉਹਨਾਂ ਵਾਸਤੇ ਰੱਖੀ ਆ ਬਾਈ ਇੱਕ ਵਾਰੀ ਮਿਲ ਕੇ ਫਿਰ ਗੱਲਬਾਤ ਕਰਨਾ ਵੀ ਵਿਆਹ ਦਾ ਵਾ ਫਿਰ ਦੱਸਣ ਵੀ ਰੇਟ ਵੱਧਦਾ ਕਿ ਘੱਟ ਆ ਇੱਕ ਵਾਰੀ ਜ਼ਰੂਰ ਆ ਕੇ ਮਿਲਣ ਸਾਨੂੰ ਠੀਕ ਹੈ ਮਾਨ ਬਾਈ ਮਤਲਬ ਕਿ ਆਹ ਨਵੀਂ ਗੱਡੀ ਵੀ ਤੁਹਾਡੇ ਕੋਲ ਹੈ ਨਾ ਜੀ ਔਰ ਜਿਵੇਂ ਹੋ ਗਈ ਇਹ ਪਰਮਨ ਟੈਕਸੀ ਹੈ ਜੀ ਇਹ ਆਪਣੀ ਦਿੱਲੀ ਚੱਲਦੀ ਵੀਰੇ ਦਿੱਲੀ ਏਅਰਪੋਰਟ ਹਾਂ ਨਾਲ ਪੈਕ ਡਰੌਪ ਦਾ ਵੀ ਕੰਮ ਆ ਨਾ ਆਪਣਾ ਠੀਕ ਹੈ ਬਾਈ ਹਾਂ ਲਗਜ਼ਰੀਆਂ ਦਾ ਤਾਂ ਹੈਗਾ ਹੀ ਹੈਗਾ ਜ਼ਿਆਦਾ ਆਪਾਂ ਲਗਜ਼ਰੀ ਦਾ ਹੀ ਕਰਦੇ ਹਾਂ ਇਹ ਜਿਵੇਂ ਕਿ ਹੁਣ ਪਾ ਦਈਆਂ ਕਿਉਂਕਿ ਕੰਮ ਲੋਕ ਕਹਿੰਦੇ ਆ ਵੀ ਪਾਓ ਹਨਾ ਬੋਲੀ ਦੇ ਸਿਰ ਤੇ ਆ ਤਾਂ ਕਰਕੇ ਜਿਵੇਂ ਆਪਣੇ 92 ਦਾ ਕੰਮ ਚੱਲ ਰਿਹਾ ਹਾਂ ਹਾਂ ਉਹ ਆਪਣਾ ਪੂਰਾ ਵਾ ਠੀਕ ਹੈ ਜੀ ਇੱਕ ਗੱਲ ਹੋਰ ਕੋਈ ਵੀ ਭਰਾ ਕਿਸੇ ਵੀ ਗੱਡੀ ਵਾਲਾ ਹਨੇਰੇ ਸਵੇਰੇ ਮੋਗੇ ਆਉਂਦਾ ਵਾ ਆਪਣਾ ਦਫ਼ਤਰ ਆ ਕੇ ਪੈ ਸਕਦਾ ਰੋਟੀ ਪਾਣੀ ਸਭ ਕੁਝ ਮਿਲੂਗਾ ਜਿਹਨੂੰ ਹਨੇਰਾ ਸਵੇਰਾ ਆਉਂਦਾ ਮੋਗੇ ਕਿਸੇ ਦੀ ਪੀਰ ਨੂੰ ਕੋਈ ਸਾਡੇ ਤੱਕ ਕੋਈ ਲੋੜ ਪੈਂਦੀ ਹੈ ਨਾ ਗੱਡੀ ਦੀ ਸਾਡੇ ਨਾਲ ਆ ਕੇ ਗੱਲ ਕਰ ਲਓ 77-608-13-013 ਤੇ ਕਾਲ ਕਰ ਲਓ ਮੇਰਾ ਪਰਸਨਲ ਨੰਬਰ ਹੀ ਆ ਮਾਨ ਬਾਈ ਨੇ ਜਿਹੜਾ ਆਪਣਾ ਨੰਬਰ ਦੁਬਾਰੇ ਬੋਲੋ ਇੱਕ ਵਾਰ ਫਿਰ ਨੰਬਰ ਬੋਲੋ 77-608-13-013 ਠੀਕ ਹੈ ਜੀ ਬਾਕੀ ਚੱਲ ਵੀ ਰਿਹਾ ਆਪਣੇ ਨੰਬਰ ਬਾਈ ਜੀ ਆਪਣੇ ਲਗਜ਼ਰੀ ਗੱਡੀਆਂ ਨੇ ਬਾਈ ਦੇ ਜਿਵੇਂ ਆਡੀ ਆ ਗਈ ਜੀ
बहर कटे चलो ये नॉर्मल लोग बुकिंग बुकिंग अपनी ओपन करके हौली हौली बहर कढ़ी जाने गड्डिया जैगवार खड़ी ऑडी खड़ी अपने को रूबी कौन जी वैगन रेंज रोवर स्पोर्ट्स मे बैच बेंटले जिहड़ी गड्डी मर्जी लो। हाँ जी इत्थे मतलब कि अपने मान बाई को बाई भी आया सेल्फ ड्राइव के मौके से अच्छ गड्डी लैन आया तो मान बाई इन्हों केड़ी गड्डी दिती आ अपने वीर अपने भरा ही है मित्र ठीक है जी ये जीरे तो आए इन्हों गड्डी दिती आप फॉर्चूनर ठीक है जी 2 महीने वास्ते लैके जानी बाई उन्होंने सामने ही दे दें चाबी हाँ जी बाकी गलबात कर दो ठीक है जी मान बाई थोड़ी गल बात करी है मान बाई इन्हां कोल लग्जरी गड्डिया फॉर्चूनर होगी ऑडी होगी जी वैगन होगी जैगवार होगी ਤੁਸੀਂ ਮਤਲਬ ਕਿ ਇੱਕ ਵਾਰੀ ਸੈਲਫ ਡਰਾਈਵ 'ਤੇ ਵੀ ਰੈਂਟ 'ਤੇ ਵੀ ਮਹੀਨੇ ਦੀ ਖਾਤਰ ਮਿਲ ਸਕਦੇ ਆ ਡੋਲੀ ਵਾਸਤੇ ਵੀ ਵਰਨਾ ਗੱਡੀ ਵੀ ਹੈਗੀ ਆ ਓਡੀ ਵੀ ਹੈਗੀ ਆ ਅਤੇ ਇੱਕ ਵਾਰ ਤੁਸੀਂ ਬਾਈ ਜੀ ਨੂੰ ਜ਼ਰੂਰ ਮਿਲੋ ਮਾਨ ਸਾਹਿਬ ਨੂੰ ਅਸੀਂ ਮਿਲੇ ਹਾਂ ਬਹੁਤ ਹੀ ਨਿੱਘੇ ਸੁਭਾਅ ਦੇ ਬਹੁਤ ਹੀ ਵਧੀਆ ਨੇਚਰ ਵਧੀਆ ਢੰਗ ਦੇ ਨਾਲ ਗਾਈਡ ਕਰਦੇ ਆ ਵਾਜਬ ਰੇਟ 'ਤੇ ਘੱਟ ਰੇਟ ਦੇ ਵਿੱਚ ਸੈਲਫ ਡਰਾਈਵ 'ਤੇ ਗੱਡੀ ਮਿਲ ਰਹੀ ਆ ਲਗਜ਼ਰੀ ਗੱਡੀਆਂ ਨੇ ਇਹਨਾਂ ਕੋਲ ਜੈਗਵਾਰ ਹੋਊਗੀ ਓਡੀ ਹੋਊਗੀ ਅਤੇ ਮਤਲਬ ਕਿ ਹੋਰ ਵੀ ਗੱਡੀਆਂ ਨੇ ਜੋ ਬਾਈ ਦੀਆਂ ਗਈਆਂ ਹੋਈਆਂ ਨੇ ਕੰਮ ਦੇ ਲਈ ਬਾਕੀ 2 ਸੈੱਟ ਤੇ ਲੱਗਣੀਆਂ ਹੈ ਜਿਹੜੀ ਬਾਕੀ ਗੱਡੀਆਂ ਨੇ ਸੈੱਟ ਦੇਣੇ ਬਾਈ ਲਗਜ਼ਰੀ ਗੱਡੀਆਂ ਜਿਵੇਂ ਹੋਊਗੀ ਆਪਣੀ ਜੈਗਵਾਰ ਅਤੇ ਓਡੀ ਖੜੀ ਹੈ ਜੀ ਵੈਗਨ ਸੈੱਟ 'ਚ ਖੜੀ ਆ ਅਤੇ ਬਾਈ ਕੋਲ ਜਿਹੜੀ ਬਾਕੀ ਗੱਡੀਆਂ ਨੇ ਸੈਲਫ ਡਰਾਈਵ ਦੇ ਲਈ ਗਈਆਂ ਹੋਈਆਂ ਨੇ ਇੱਕ ਵਾਰ ਤੁਸੀਂ ਮਾਨ ਸਾਹਿਬ ਬਾਈ ਨੂੰ ਜ਼ਰੂਰ ਮਿਲੋ ਜੋ ਵੀ ਗੱਡੀ ਵਾਜਬ ਰੇਟ 'ਤੇ ਮਿਲੇਗੀ ਤੁਹਾਨੂੰ ਘੱਟ ਰੇਟ 'ਤੇ ਮਿਲੇਗੀ ਮੇਰਾ ਵੀਰ ਬਹੁਤ ਹੀ ਵਧੀਆ ਨੇਚਰ ਮਿਲ ਕੇ ਬਹੁਤ ਚੰਗਾ ਲੱਗਿਆ ਬਾਈ ਨਿੱਘੇ ਸੁਭਾਅ ਦੇ ਬੜੇ ਬਹੁਤ ਵਧੀਆ ਨਾਈਸ ਸੁਭਾਅ ਦੇ ਨਾਈਸਲੀ ਸੁਭਾਅ ਦੇ ਬਾਈ